ਪਾਣੀਆਂ 'ਚ ਜ਼ਹਿਰ ਘੋਲਣ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਸੰਤ ਬਲਬੀਰ ਸਿੰਘ ਸੀਚੇਵਾਲ। ਬਿਆਸ ਦਰਿਆ 'ਚ ਸੀਰਾ ਘੋਲਣ ਕਰਕੇ ਵੱਡੇ ਪੱਧਰ 'ਤੇ ਮੱਛੀਆਂ ਮਰ ਰਹੀਆਂ ਹਨ। ਇਹ ਇੱਕ ਅਜਿਹਾ ਘਿਨੌਣਾ ਅਪਰਾਧ ਹੈ ਜਿਸ ਲਈ ਜ਼ਿੰਮੇਵਾਰ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਇਹ ਸਿੱਧੇ ਤੌਰ 'ਤੇ 1974 ਦੇ ਵਾਟਰ ਐਕਟ ਦੀ ਉਲੰਘਣਾ ਹੈ। ਇਹਨਾਂ ਗੱਲਾਂ ਦਾ ਪ੍ਰਗਟਾਵਾ ਸੰਤ ਬਲਬੀਰ ਸਿੰਘ ਸੀਚੇਵਾਲ, ਸਮੂਹ ਸੰਤ ਸਮਾਜ, ਵਾਤਾਵਰਣ ਪ੍ਰੇਮੀਆਂ ਅਤੇ ਗੰਦੇ ਪਾਣੀ ਤੋਂ ਪੀੜਿਤ ਲੋਕਾਂ ਨੇ ਜਲੰਧਰ ਵਿਖੇ ਪ੍ਰੈਸ ਵਾਰਤਾ ਦੌਰਾਨ ਕੀਤਾ। ਅੱਜ ਦੀ ਇਹ ਸੀ ਸਾਰਿਆਂ ਦੇ ਪ੍ਰੈਸ ਦੇ ਧਿਆਨ ਦੇ ਵਿੱਚ, ਦੇਸ਼ ਵਿਦੇਸ਼ ਦੇ ਵਿੱਚ ਵਾਤਾਵਰਣ ਨੂੰ ਪ੍ਰੇਮ ਕਰਨ ਵਾਲੇ ਜਿੰਨੇ ਵੀ ਵਾਤਾਵਰਣ ਪਾਣੀਆਂ ਦੇ ਸੰਬੰਧ ਦੇ ਵਿੱਚ ਹਰ ਥਾਂ ਦੇ ਉੱਤੇ, ਹਰ ਧਰਤੀ 'ਤੇ ਵੀ ਕਿਤੇ ਵੀ ਬੈਠੇ ਆ, ਇਸ ਵੇਲੇ ਦਰਿਆ ਬਿਆਸ ਦੇ ਵਿੱਚ ਮੱਛੀਆਂ ਮਰ ਰਹੀਆਂ ਦੀ ਅਸੀਂ ਉਹ ਦੇਖੀ ਅਤੇ ਨਾਲ ਅਸੀਂ ਸਾਰਿਆਂ ਨੂੰ ਪੁੱਛਿਆ। ਫਿਰ ਸਾਨੂੰ ਪਤਾ ਲੱਗਾ ਕਿ ਇਹ ਪਾਣੀ ਇੰਡਸਟਰੀ ਦਾ ਪਾਣੀ ਜਿਹੜਾ ਹੈ ਇਹਦੇ ਵਿੱਚ ਟੁੱਟ ਗਿਆ, ਇਸ ਕਰਕੇ ਇਹ ਜਿਹੜੀ ਹੈਗੀ ਆ ਮੱਛੀਆਂ ਜਿਹੜੀਆਂ ਮਰ ਰਹੀਆਂ। ਸੋ ਉਹ ਇੱਕ ਵਿਸ਼ਾ ਹੈ ਮੱਛੀਆਂ ਮਰਨਾ ਕਿਸ ਤਰ੍ਹਾਂ, ਜੇਕਰ ਇੰਡਸਟਰੀ ਨੇ ਗਲਤ ਉਹਦੇ ਆਪਣੇ ਇੰਤਜ਼ਾਮ ਕੀਤੇ ਆ, ਫਿਰ ਅਚਾਨਕ ਕੋਈ ਐਕਸੀਡੈਂਟ ਜਿਹੜਾ ਹੈਗਾ ਟੈਕਨੀਕਲੀ ਉਹਦੇ ਵਿੱਚ ਕੋਈ ਨੁਕਸ ਨਹੀਂ, ਤਾਂ ਜੋ ਸੰਵਿਧਾਨਕ ਉਹਨੇ ਪ੍ਰਬੰਧ ਕੀਤੇ ਆ, ਅਤੇ ਇੱਕ ਹਾਦਸਾ ਜੇਕਰ ਹਾਦਸਾ ਵੀ ਆ ਉਹਦਾ ਨੁਕਸਾਨ ਦਾ ਭਰਪਾਈ ਤਾਂ ਉਹੀ ਕਰੂਗਾ ਜਿਹਦਾ ਹੈ, ਜੋ ਜਾ ਉਹਦਾ ਕੌਣ ਜ਼ਿੰਮੇਵਾਰ ਆ। ਦੂਸਰਾ, ਜੇਕਰ ਅਣਗਹਿਲੀ ਆ ਉਹਨੇ ਆਪਣੇ ਪੂਰੇ ਪ੍ਰਬੰਧ ਨਹੀਂ ਕੀਤੇ, ਤਾਂ ਫਿਰ ਉਹ ਜਿਹੜਾ ਮੱਛੀਆਂ ਦਾ ਮਰਨ ਦਾ, ਜਾਂ ਇਹ ਪਾਣੀ ਮੱਛੀਆਂ ਦੇ ਮਰਨ ਤੀਕਰ ਨਹੀਂ, ਇਹ ਤੁਹਾਨੂੰ ਦੱਸਣਾ ਚਾਹੁੰਦੇ ਵਿਸ਼ੇਸ਼ ਤੌਰ 'ਤੇ ਕਿ ਇਹ ਪਾਣੀ ਇਕੱਲਾ ਪੰਜਾਬ 'ਚ ਹੀ ਨਹੀਂ, ਇਹ ਪਾਣੀ ਰਾਜਸਥਾਨ ਦੇ ਗੰਗਾ ਨਗਰ ਤੀਕਰ ਤੋਂ ਵੀ ਅੱਗੇ ਜਿਹੜਾ ਹੈ ਪਾਣੀ ਰਾਮਗੜ੍ਹ ਤੀਕਰ, ਜੈਸਲਮੇਰ ਤੀਕਰ ਪਾਣੀ ਜਾਂਦਾ, ਉੱਥੋਂ ਤੀਕਰੇ ਲੋਕਾਂ ਨੇ ਪਾਣੀ ਪੀਣਾ। ਤੁਸੀਂ ਸਾਰੇ ਹੈਰਾਨ ਹੋਵੋਗੇ ਵੀ ਜਿਹਦੇ ਵਿੱਚ ਮੱਛੀਆਂ ਮਰ ਗਈਆਂ ਉਹ ਪਾਣੀ ਲੋਕਾਂ ਨੇ ਪੀਣਾ। ਅਸੀਂ ਤੁਹਾਨੂੰ ਇਸ ਬੰਨੇ ਧਿਆਨ ਦਿਵਾਉਣਾ ਚਾਹੁੰਦੇ ਹਾਂ ਕਿ ਉਹਦੇ ਨਾਲ ਸਤਲੁਜ ਦਰਿਆ ਹਰੀਕੇਹੜ 'ਤੇ ਇਕੱਠੇ ਹੁੰਦੇ ਬਾਰਡਰ ਸੈਂਚਰੀ 'ਤੇ, ਅਤੇ ਜਿਹੜੀ ਲੁਧਿਆਣਾ ਦਾ ਬੁੱਢਾ ਨਾਲਾ ਉਹ ਕਿਸੇ ਵੇਲੇ ਬੁੱਢਾ ਦਰਿਆ ਸੀ, ਉਹਦੇ ਵਿੱਚ ਵੀ ਜਿੰਨੇ ਪਾਣੀ ਪੈ ਰਿਹਾ, ਚਾਹੇ ਇੰਡਸਟਰੀ ਦੇ ਪੈ ਰਹੇ ਆ, ਚਾਹੇ ਕਿਸੇ ਮਿਊਂਸੀਪਲ ਕਮੇਟੀ ਦੇ ਪੈ ਰਹੇ ਆ, ਉਹ ਗੈਰ ਕਾਨੂੰਨੀ ਪੈ ਰਹੇ ਆ, ਗੈਰ ਸੰਵਿਧਾਨਕ ਪੈ ਰਹੇ ਆ। ਅਤੇ ਉਹ ਪਾਣੀ ਅੱਗੇ ਜਿੰਨੇ ਲੁਧਿਆਣੇ ਦੇ ਪਾਣੀ, ਜਲੰਧਰ ਦੇ ਆ, ਕਾਲਾ ਸਿੰਘਾਂ ਡਰੇਨ, ਜਮਸੇਰ ਡਰੇਨ, ਫਗਵਾੜਾ ਡਰੇਨ ਰਾਹੀਂ ਜਿਹੜਾ ਪਾਣੀ ਪੈਂਦਾ, ਇਹ ਵੀ ਜਾ ਕੇ ਸਤਲੁਜ ਰਲ ਜਾਂਦਾ, ਈ ਗ੍ਰੇਡ ਪਾਣੀ ਆ। ਇਹ ਪਾਣੀ ਦੇ ਵਿੱਚ ਹੁਣ ਆਪਾਂ ਖਬਰ ਸੁਣੀ ਆ ਵੀ ਮੱਛੀਆਂ ਮਰ ਗਈਆਂ, ਸਤਲੁਜ ਵਿੱਚ ਅਜੇ ਤੀਕਰ ਕਦੇ ਖਬਰ ਹੀ ਨਹੀਂ ਸੁਣੀ 30 ਸਾਲ ਤੋਂ ਵੀ ਉੱਥੇ ਮੱਛੀ ਮਰ ਗਈ ਹੋਵੇ। ਕਿਉਂ ਨਹੀਂ ਸੁਣੀ? ਉਹਦੇ ਵਿੱਚ ਇੱਕ ਵਾਰੀ ਮੱਛੀਆਂ ਇਸੇ ਤਰ੍ਹਾਂ ਮਰੀਆਂ, ਪਰ ਉਦੋਂ ਮਗਰੋਂ ਉੱਥੇ ਮੱਛੀਆਂ ਪੈਦਾ ਹੀ ਨਹੀਂ ਹੋ ਸਕੀਆਂ, ਸਰਵਾਈਵ ਵੀ ਨਹੀਂ ਹੋ ਸਕੀ ਵਾਸਤੇ। ਅਸੀਂ ਤਾਂ ਜਾਗਰੂਕ, ਪਹਿਲੀ ਗੱਲ ਤਾਂ ਉਹਨਾਂ ਨੂੰ ਜਿਹਨਾਂ ਨੇ ਪਾਣੀ ਰੈਗੂਲਰ ਪੀ ਰਿਹਾ, ਕਿਉਂਕਿ ਇਹਦੇ ਨਾਲ ਮੱਛੀਆਂ ਹੀ ਨਹੀਂ ਮਰੀਆਂ, ਮੱਛੀਆਂ ਤਾਂ ਦੇਖ ਲਈਆਂ, ਪਰ ਉਹਦੇ ਨਾਲ ਮਾਲਵਾ ਅਤੇ ਰਾਜਸਥਾਨ ਦੇ ਲੋਕ ਕੈਂਸਰ ਦੇ ਨਾਲ ਮਰ ਰਹੇ ਆ। ਕੈਂਸਰ ਡਰੇਨਾਂ ਚੱਲਦੀਆਂ, ਕਾਲਾ ਪੀਲੀਆ ਚੱਲਦਾ, ਲੋਕ ਇਹਦੇ ਕੰਢੇ ਦੇ ਉੱਤੇ, ਅੱਗੇ ਮਾਲਵਾ ਰਾਜਸਥਾਨ ਸੀ, ਹੁਣ ਦੁਆਬੇ ਦੇ ਵਿੱਚ ਵੀ ਤ੍ਰਿਵੇਣੀ ਦੇ ਕੰਢੇ, ਚਿੱਟੀ ਵੇਈ ਦੇ ਕੰਢੇ ਅਤੇ ਦਰਿਆ ਸਤਲੁਜ ਦੇ ਕੰਢੇ ਜਿਹੜੇ ਪਿੰਡ ਆ ਉਹ ਬੁਰੀ ਤਰ੍ਹਾਂ ਪ੍ਰਭਾਵਿਤ ਆ, ਕਿਉਂਕਿ ਉਹਨਾਂ ਦਾ ਪਾਣੀ ਰੀਚਾਰਜ ਹੋ ਕੇ ਨਲਕਿਆਂ ਰਾਹੀਂ ਮੋਟਰਾਂ ਰਾਹੀਂ ਪੀ ਰਿਹਾ। ਜਾਂ ਤਕੜਾ ਤਾਂ ਕੋਈ ਹੋ ਸਕਦਾ ਸਾਰਿਆਂ ਨੂੰ, ਪਰ ਸਾਰਿਆਂ ਦੇ ਵਾਸਤੇ ਪਸ਼ੂਆਂ ਨੂੰ ਅਸੀਂ ਪਾਣੀ ਕਿੱਥੋਂ ਲਿਆਵਾਂਗੇ? ਇਹ ਸਾਰਾ ਕੁਛ ਜਿਹੜਾ ਉਸ ਇਲਾਕੇ ਦੇ ਵਿੱਚ ਸਭ ਤੋਂ ਵੱਡਾ, ਅੱਗੇ ਉੱਥੇ ਫਸਲਾਂ ਵਧੀਆ ਹੁੰਦੀਆਂ, ਪਰ ਉੱਥੇ ਦਾ ਪਾਣੀ ਦੇ ਵਿੱਚ ਲੁਧਿਆਣਾ ਅਤੇ ਜਲੰਧਰ ਦੀ ਜ਼ਹਿਰ ਮਿਲ ਰਹੀ ਆ। ਇੱਕ ਤਾਂ ਉਹ ਲੋਕ ਬਚਣ ਜਿਹੜੇ ਪਾਣੀ ਪੀ ਰਹੇ, ਇਹਦੀ ਜਾਣ ਕੇ ਕੁਆਲਿਟੀ ਜੋ ਕੁਛ ਵੀ ਹੈ, ਈ ਗ੍ਰੇਡ ਤਾਂ ਅਸੀਂ ਹਰ ਮੀਟਿੰਗ ਦੇ ਵਿੱਚ ਦੇਖਦੇ ਹਾਂ ਪਾਣੀ ਹੁੰਦਾ, ਅਤੇ ਅਸੀਂ ਹਰ ਵੇਲੇ ਮੁੱਦਾ ਉਠਾਉਂਦੇ ਹਾਂ ਕਿ ਜੇ ਈ ਗ੍ਰੇਡ ਪਾਣੀ ਹੈ, ਅਕਸਰ ਤਾਂ ਇਹ ਵਿੱਚ ਜਾਂਦਾ ਹੀ ਆ, ਜੇ ਮਿਲਦਾ ਹੀ ਆ ਪਾਣੀ ਤਾਂ ਵਿੱਚ ਹੀ ਰਹਿੰਦਾ, ਜੇ ਉਹ ਜ਼ਹਿਰ ਆ ਤਾਂ ਹਲਕੀ ਹੋ ਜੂਗੀ, ਪਾਣੀ ਤਾਂ ਵਿੱਚ ਆ, ਕੋਈ ਟ੍ਰੀਟ ਤਾਂ ਹੁੰਦਾ ਨਹੀਂ ਕਿਤੇ। ਡਿਊਟੀ ਐਸੀ ਮੰਗ ਕਿਉਂ ਕਰਨੀ? ਉਹ ਤਾਂ ਉਹਦੀ ਡਿਊਟੀ ਆ, ਉਹਨਾਂ ਨੇ ਪਹਿਲਾਂ ਆਪਣੀ ਡਿਊਟੀ ਨਿਭਾ ਰਹੀ ਹੈ ਸਾਡੇ ਵਾਸਤੇ, ਅਸੀਂ ਤਾਂ ਹਮੇਸ਼ਾ ਮੰਗਦੇ ਹਰ ਫੈਕਟਰੀ ਆਪਣੀ ਡਿਊਟੀ 'ਚ ਨਵਾਵੇ, ਹਰ ਫੈਕਟਰੀ ਆਪਣੀ ਜਿੱਥੇ ਉਹਦੇ ਕੋਲ ਉਹਨੇ ਆਪਣਾ ਕੰਮ ਕਰਨਾ, ਉਹ ਜੀ ਸਦਕੇ ਦਿਨ ਰਾਤ ਚੱਲੇ ਫੈਕਟਰੀ, ਪਰ ਉਹ ਆਪਣਾ ਪੋਲਿਊਸ਼ਨ ਦਾ ਲੈਵਲ, ਚਾਹੇ ਉਹ ਹਵਾ ਦਾ ਹੋਵੇ ਚਾਹੇ ਉਹ ਪਾਣੀ ਦਾ ਹੋਵੇ, ਉਹਨੂੰ ਜ਼ਰੂਰ ਰੱਖਣੇ ਚਾਹੀਦੇ। ਉਹਦੇ ਨਾਲ ਆਲਾ ਦੁਆਲਾ ਵੀ ਪ੍ਰਭਾਵਿਤ ਆ, ਉੱਥੇ ਮਜ਼ਦੂਰ ਵੀ ਪ੍ਰਭਾਵਿਤ ਆ, ਉੱਥੇ ਰਹਿਣ ਵਾਲੇ ਗਰੀਬ ਵੀ ਪ੍ਰਭਾਵਿਤ ਆ, ਅਤੇ ਪਰ ਇਹੋ ਜਿਹੇ ਜਦੋਂ ਦਰਿਆਵਾਂ 'ਚ ਪਾ ਦਾਂਗੇ ਤਾਂ ਕਿੱਥੋਂ ਤੀਕਰ ਲੋਕ ਪ੍ਰਭਾਵਿਤ ਹੋਣਗੇ? ਕਦੇ ਨਹੀਂ ਸੋਚਿਆ ਨੇ ਜੀ, ਅਸੀਂ ਕਹਿੰਦੇ ਕਿ ਜਿਹੜੀ ਮੱਛੀਆਂ ਨੇ
ਕੁਰਬਾਨੀ ਦਿੱਤੀ ਆ। ਇਹ ਜਿਹੜੇ ਲੋਕ ਅੱਗੇ ਪੀ ਰਹੇ ਆ ਜਾਂ ਅੱਗੇ ਜੋ ਕੁਛ ਵਰਤਾਰਾ ਵਰਤ ਰਿਹਾ ਉਹਦੇ ਨਾਲ ਜਿਹੜੇ ਅੱਗੇ ਰਹਿ ਰਹੇ ਲੋਕ ਜਾਗਣਗੇ ਤਾਂ ਅਸੀਂ ਸਭ ਨੂੰ ਬੇਨਤੀ ਕਰਦੇ ਹਾਂ ਉਹਨੂੰ ਜਾ ਕੇ ਤੁਸੀਂ ਆਪ ਦੇਖੋ ਅਤੇ ਉਹਨਾਂ ਲੋਕਾਂ ਦੀ ਜਿਹੜੇ ਅੱਗੇ ਪਾਣੀ ਪੀ ਰਹੇ ਆ ਕਿ ਇਹ ਪਾਣੀ ਪੀ ਕੇ ਕਿਹੜੇ ਰੋਗ ਲੱਗਣਗੇ। ਇਹ ਬਾਬਾ ਜੀ ਬੈਠੇ ਆ ਵੈਦ ਆ, ਹੋਰ ਵੀ ਤੁਸੀਂ ਦੇਖੋਗੇ ਆਪ ਪ੍ਰਭਾਵਿਤ ਆ। ਸੋ ਇਸ ਵਾਸਤੇ ਇਹ ਸਾਡੀ ਇੱਦਾਂ ਨਜਾਇਜ਼ ਪੈ ਰਹੇ, ਸੋ ਇਸ ਵਾਸਤੇ ਇੱਕ ਜਾਇਜ਼ ਹੀ ਮੰਗ ਆ ਤੁਹਾਡੇ ਸਾਰਿਆਂ ਦੇ ਲੋਕਾਂ ਦੇ ਮੂਹਰੇ ਵੀ ਸੰਗਤ ਮੂਹਰੇ ਵੀ ਬੇਨਤੀ ਕਰਦੇ ਹਾਂ ਗੁਰੂ ਪਾਤਸ਼ਾਹ ਕਿਰਪਾ ਕਰਨ। ਇਹ ਜਿਹੜੇ ਦਾਨਵੀ ਤਾਕਤਾਂ ਜਿਹੜੀਆਂ ਪਾਣੀਆਂ ਨੂੰ ਪਲੀਤ ਕਰ ਰਹੀਆਂ ਸਤਿਗੁਰ ਕਿਰਪਾ ਕਰਨ, ਇਹ ਉਹੀ ਉਹਨਾਂ ਦੇ ਵਸ ਵਿੱਚ ਇਹ ਦੈਂਤ ਹੈ ਰੋਜ਼।